ਹੈਗੀ ਹੈ ਹਾਇਰ ਦੀ ਹੈ, ਦੇਖੋ ਨਾ ਹਾਇਰ ਦੀ, ਇਹ ਸਾਰੇ ਟਾਈਮਰ ਦੇ ਲੱਗੇ ਹੋਏ ਨੇ। ਠੀਕ ਹੈ ਜੀ। ਔਰ ਇਹਦੇ ਅੰਦਰ ਇਸ ਤਰੀਕੇ ਨਾਲ ਅਸੀਂ ਇਹਦੇ 'ਚ ਕੱਪੜੇ ਪਾ ਦਿੰਦੇ ਹੈਗੇ ਆ। ਦੇਖੋ ਇਸ ਤਰੀਕੇ ਨਾਲ ਕੱਪੜੇ ਪਾ ਦਿੱਤੇ ਵਿੱਚ। ਉਸ ਤੋਂ ਬਾਅਦ ਇਹ ਪਿੱਛੇ ਦਾ ਉਹ ਲੱਗਾ ਹੋਇਆ ਪਾਣੀ ਦਾ ਟੂਟੀ ਦੇ ਨਾਲ ਸਿਸਟਮ, ਇੱਥੋਂ ਪਾਣੀ ਖੁਦ ਬ ਖੁਦ ਲੈ ਲੈਂਦੀ ਹੈਗੀ ਹੈ। ਇੱਥੋਂ ਸਾਰਾ ਇੱਥੋਂ ਆਪਰੇਟ ਕਰ ਦਿੰਦੇ ਹੈਗੇ ਆ। ਇਹ ਸੁੱਚ ਲੱਗਾ ਹੋਇਆ ਨਾਲ, ਠੀਕ ਹੈ। ਤੇ ਇਹ ਪਾਣੀ ਖੁਦ ਬ ਖੁਦ ਹੀ ਉਹ ਪਿੱਛੇ ਉਹ ਥੱਲੇ ਉਹ ਡਰੇਨ ਸਿਸਟਮ ਲੱਗਾ ਥੱਲੇ, ਉਹ ਦੇਖੋ ਥੱਲੇ